जस पंजाबी देख रहे सारे दर्शकों का जी आयान मैं हाँ तुहाडे नाल हरकीरत सिंह आलूवालिया लैके हाजिर हाँ जी तुहाडा हरमन प्यारा शो अज का मुद्दा नॉर्थ अमेरिका दे विच वसदे सारे व्यूअर्स नू मेरी तरफों प्यार भरी सत श्री अकाल। दोस्तों इस प्रोग्राम दे विच असी कोशिश करते हैं कि उन्होंने मुद्दों के उत्ते विचार वटांदरा कर सकीए जो कि मुद्दे धार्मिक होंगे ने जिहड़े मुद्दे समाजिक होंगे ने और वो मुद्दे जिहड़े तुहाडी जिंदगी दे नाल जुड़े होंगे ने चाहे वह मुद्दा जिहड़ा सोशल होवे चाहे वह मुद्दा सिख भाईचारे को ठेस पहुँचा रहा हो फिर उन्हां मुतलक असी गल करते हैं जिन्हां दे उत्ते पब्लिक डोमेन दे उत्ते गल करनी लाजमी बन जाती है। कल जब असी मुद्दा लैके आए सी और तुहाडे सामने रखिया सीगा कि किस तरीके नाल बजुर्ग जिहड़े सीगे राज वीर अपने मल्ली साहब जो कि कैलिफोर्निया दे विच सीगे सुरजीत सिंह मल्ली माफ़ी चाहवांगा और जिन्हां नूं बेरहमी नाल कुटिया गया और डंडिया नाल उन्होंने कुटिया गया और उस तो बाद असी उन्होंने लैके भी आए थे फोन कॉल तो उन्होंने कहा कि पुलिस इस मुतलक इन्वेस्टिगेट कर रही है। मैं अपडेट तुहानू देना चाहना लेकिन मुद्दा असी अच किसी होर गल ते करांगे लेकिन अपडेट है हैगा कि अजिहा एक इंसीडेंट होर सामने आया जिन्हें पूरे समुचे विश्व दे विच वसदे सिखां नू ठेस पहुँचाई है। एक होर बजुर्ग ने जो कि कैलिफोर्निया विखे रहिंदे सीगे और सोशल मीडिया के उत्ते वीडियो भी वायरल हो रही है दो अड़प छाते व्यक्तियों वालों उन्होंने उत्ते हमला किया गया। पुलिस कह रही है कि रोबरी का मामला सीगा लेकिन किते ना किते जिहड़ियां संस्थावां हुण कह रही है कि हेट क्राइम सीगा लेकिन है तस्वीर अजे साफ नहीं हो पा रही इस मुतलक इन्वेस्टिगेशन चल रही है। तो एक हमला पिछले वीक वापरिया और एक जिहड़ा हमला हुण ताज़ा होया यह भी वापरिया तो कितने कितने हुण यह वेखना होएगा जिहड़ियां जथेबंदियां हन वख वख जमातां हन कि इस मुतलक वह की कुछ सोच रही हुण और किस तरीके नाल अपनी आइडेंटिफिकेशन और रिकोगनीशन को नू अमेरिका की धरती के उत्ते होर तरीके नाल उन्हूं बुलंद कर सकते हैं ताकि एक सुनेहा ऑल ओवर वर्ल्ड दे विच पहुँच सके और उन्हां कम्यूनिटीज़ नू पहुँच सके जो कि हज तक उन्होंने यही नहीं पता कि हू वी आर एंड फ्रॉम विच रिलीजन वी बिलोंग टू और साडे की योगदान ने ऑल ओवर वर्ल्ड दे विच जिथे एक पासे असी कैनेडा दे विच अपने दावेदारी पेश कर रहे हैं प्रधानमंत्री की उत्थे दूजे पासे क्यों नहीं है जिहड़ी दूजी कम्यूनिटीज़ ने वो अमेरिका दे विच सानू नहीं समझ पा रही और की प्रॉब्लम्स है रही हैं। तो इस मुतलक मैं चाहवागा जिहड़े सिरमौर और जिहड़े अहुदेदार और जिहड़े पैरोकार इस टाइम मैनू सुन पा रहे हैं देख पा रहे हैं तो जस ब्रॉडकास्टिंग की तरफों तुहानू अपील है कि इस मुतलक जरूर गंभीर हो ताकि साडी जिहड़ी कम्यूनिटी है होर स्ट्रोंग हो सके और यूनाइट हो सके और मैं चाहवागा कि तुसीं इस मुतलक जरूर सोचो। लेकिन अज जिस मुद्दे दे उत्ते असीं विचार वटांदरा करन जा रहे हैं मुद्दा वाकई यह भी काफ़ी गंभीर हैगा क्योंकि एक हवा चलती है और हवा दे विच कदी कभार सानू लगता है कि कई चीज़ां उठ के आ जांदियां हन चाहे वह तुहाडे आले दुआले दे विच पिया समान है हवा तो कुछ भी लैके आ सकती है ना। तो इस करके एक हवा चल रही है खेते वो हवा चल रही है जी पंजाब दे विच वो पंजाब दे विच जिहड़ी हवा है वह कोई होर हवा नहीं हैगी एक सियासी हवा है। इस सियासी हवा दे विच कई करैक्टर सामने आ रहे ने और यह जी हवा हैगी है वो हवा एक पार्टी के नाल संबंधित है और जी पार्टी है तुहानू पता है जी अजकल पंजाब की राजनीति दे विच सोशल मीडिया के उत्ते प्रिंट मीडिया के उत्ते इलैक्ट्रॉनिक मीडिया के उत्ते जिन्ने घमासान मचाया हुआ है और सियासत वेखण नू मिल रही है चाहे वह कॉन्ट्रवर्सी के तौर पर होए चाहे वह होए एक शक्ति प्रदर्शन रैली का होए चाहे तंज कसदे होण एक दूजे के उत्ते चाहे पार्टी छड्डण का मामला होए चाहे रिजाइन करन का मामला होए चाहे अहुदे तो हटाउण का मामला होए यह जिहड़ी पार्टी हैगी है जी नवीं पार्टी पंजाब दे विच आई सीगी जद 2016 दे विच विधानसभा चोणां होईआं तां हुंगारा भी मिलिया पंजाब दे विच लोकां ने दिता 2014 दे विच चार सीटा मैंबर ऑफ पार्लीमेंट यानी कि बन के उतों की निकले और 2017 के जब विधानसभा चोणा हुई तो उतों लोगों ने इन्हों काफ़ी सहयोग भी किया भी सीटा भी आई और समझते सके कि चलो एक नवी पार्टी जी है वो पंजाब दे विच उभर के सामने आई है लेकिन हुण जी है सियासी हवा चलनी शुरू हुई है। इस सियासी हवा ने कई सवाल खड़े कर दिते हैं तुहाडे जहन दे विच चल रहे होणगे साडे जहन दे विच चल रहे ने इन्हां सवालों की अज असीं कोशिश करांगे कि आपां किस तरीके नाल इसका कंकलूजन कढ़ीए क्योंकि पिछले कई वीकां तो मैं वेख पा रहा कि जब इस मुतलक दे उत्ते विचार वटांदरा तुहाडे नाल हो रहा सीगा तां तुसीं सहयोग भी किया सपोर्ट भी किया बिल्कुल ठीक समझ रहे हो तुसीं जब एक तरीक नूं 1 अगस्त नूं जद शक्ति प्रदर्शन बठिंडा कन्वेंशन हुई आम आदमी पार्टी जब सुखपाल खहरा नूं एक ट्वीट करके हटाया जाता है तो कितने जिहड़ा हलचल है वह पंजाब की सियासत दे विच मच जाती है विरोधी धिर तंज कसदे ने आरोप प्रत्यारोप की जिहड़ी राजनीति है वह पंजाब दे विच सुनण नूं मिलती है। तो इस अज तो नहीं पंजाब दे विच पिछले कई सालों तो सुनण नूं मिल रही है समय समय दियां सरकारां बदलियां हन झंडे बदले हन पग्गां बदलियां हन लेकिन मैं अगर कहांगा तो अज तक हालात जिहड़े ने वह नहीं बदले हन चाहे हुण आम आदमी पार्टी की गल होवे चाहे यह श्रोमणी अकाली दल की गल होवे चाहे कांग्रेस की गल होवे
ਗੱਲ ਸਿਰਫ ਇੱਥੇ ਹੈ ਕਿ ਕੀ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਕੋਈ ਗੱਲ ਕਰ ਰਹੇ ਹੋ? ਕੀ ਅੱਜ ਕੋਈ ਪੰਜਾਬ ਦਾ ਸਿਆਸਤਦਾਨ ਪਾਣੀਆਂ ਦੇ ਮੁੱਦੇ ਨੂੰ ਚੱਕ ਰਿਹਾ? ਕੀ ਅੱਜ ਪੰਜਾਬ ਦਾ ਕੋਈ ਸਿਆਸਤਦਾਨ ਇਹ ਸਮਝ ਪਾ ਰਿਹਾ ਕਿ ਅੱਜ ਸਾਡੇ ਜਵਾਨਾਂ ਦੇ ਹੱਥ ਵਿੱਚ ਕਲਮ ਔਰ ਪੈਨਸਿਲ ਔਰ ਸ਼ਾਰਪਨਰ ਰਬੜ ਨਹੀਂ ਹੈਗੇ, ਅੱਜ ਉਹਨਾਂ ਦੇ ਹੱਥ ਦੇ ਵਿੱਚ ਚਿੱਟੇ ਦੀ ਪੁੜੀਆਂ ਹੈਗੀ ਹੈ? ਕੋਈ ਸਮਝ ਪਾ ਰਿਹਾ ਕਿ ਜਿਹੜਾ ਕਿਸਾਨ ਆਪਣੀ ਜੀਵਨ ਲੀਲਾ ਸਮਾਪਤ ਕਰ ਰਿਹਾ ਉਹਨੂੰ ਕਿਹੜੀ ਕਿਹੜੀ ਗੱਲਾਂ ਦੀ ਲੋੜ ਹੈ, ਕਿਹੜੇ ਕਿਹੜੇ ਆਲਟਰਨੇਟਿਵ ਟੈਕਨੀਕਸ ਦੀ ਲੋੜ ਹੈ? ਕੋਈ ਸਮਝ ਪਾ ਰਿਹਾ ਕਿ ਆਂਗਨਵਾੜੀ ਵਰਕਰਸ ਨੇ ਅੱਜ ਤੱਕ ਤੁਸੀਂ ਉਹਨਾਂ ਨੂੰ ਕੰਟਰੈਕਟ ਸਾਈਨ 'ਤੇ ਰੱਖਿਆ ਹੋਇਆ, ਕਿਉਂ ਨਹੀਂ ਤੁਸੀਂ ਉਹਨਾਂ ਨੂੰ ਪਰਮਾਨੈਂਟ ਕਰ ਰਹੇ? ਕੋਈ ਸਮਝ ਪਾ ਰਿਹਾ ਕਿ ਬਜ਼ੁਰਗਾਂ ਦੇ ਹੱਥ ਦੇ ਵਿੱਚ ਪੈਨਸ਼ਨ ਕਿਉਂ ਨਹੀਂ ਆ ਰਹੀ? ਕੋਈ ਸਮਝ ਪਾ ਰਿਹਾ ਕਿ ਐਜੂਕੇਸ਼ਨ ਦਾ ਮਿਆਰ ਤੁਸੀਂ ਕਿਵੇਂ ਵਧਾਓਗੇ? ਕੋਈ ਸਮਝ ਪਾ ਰਿਹਾ ਕਿ ਹੈਲਥ ਸੈਕਟਰ ਨੂੰ ਤੁਸੀਂ ਕਿਵੇਂ ਕਰੋਗੇ? ਗੱਲ ਹੋ ਰਹੀ ਹੈ ਤਾਂ ਕਿਸੇ ਹੋਰ ਪਾਸੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਮਸਲਿਆਂ ਦੇ ਉੱਤੇ ਗੱਲ ਕੀਤੀ ਜਾਏ ਔਰ ਅਸੀਂ ਉਮੀਦ ਲਗਾ ਕੇ ਵੀ ਬੈਠੇ ਹਾਂ ਕਿ ਹੁਣ ਆਮ ਆਦਮੀ ਪਾਰਟੀ ਸ਼ਾਇਦ ਇਹਨਾਂ ਮਸਲਿਆਂ ਨੂੰ ਕਰੇਗੀ, ਲੇਕਿਨ ਕਿਤੇ ਨਾ ਕਿਤੇ ਜਿਹੜੇ ਐਕਸ਼ਨਸ, ਜਿਹੜੇ ਸਟੈਪਸ ਆਮ ਆਦਮੀ ਪਾਰਟੀ ਵੱਲੋਂ ਲਏ ਜਾ ਰਹੇ ਨੇ ਉਹ ਕਿਤੇ ਨਾ ਕਿਤੇ ਠੇਸ ਪਹੁੰਚਾ ਰਹੇ ਨੇ। ਹਾਲ ਫਿਲਹਾਲ ਦੇ ਵਿੱਚ ਜਦ ਮਨੀਸ਼ ਸਿਸੋਦੀਆ ਟਵੀਟ ਕਰਦੇ ਨੇ ਸੁਖਪਾਲ ਖਹਿਰਾ ਨੂੰ, LOP ਯਾਨੀ ਕਿ ਲੀਡਰ ਆਫ ਆਪੋਜੀਸ਼ਨ ਸੀਗੇ, ਜਿਹੜੇ ਕਿ ਆਪਣੇ ਬੇਬਾਕ ਤਰੀਕੇ ਦੇ ਨਾਲ ਅਸੈਂਬਲੀ ਦੇ ਵਿੱਚ ਗੱਲ ਰੱਖਦੇ ਸੀਗੇ, ਲੇਕਿਨ ਉਹਨਾਂ ਨੂੰ ਹੁਣ ਇਸ ਅਹੁਦੇ ਤੋਂ ਹਟਾਇਆ ਜਾਂਦਾ ਹੈ। ਮੀਡੀਆ ਰਿਪੋਰਟਸ ਇਹ ਦੱਸਦੀਆਂ ਹਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਲੋਕ ਸਭਾ ਦੇ ਨਾਲ ਰਲ ਕੇ, ਲੋਕ ਸਭਾ ਦੇ ਵਿੱਚ ਕਾਂਗਰਸ ਦੇ ਨਾਲ ਰਲ ਕੇ ਇਲੈਕਸ਼ਨ ਲੜ ਸਕਦੀ ਹੈ, ਜਿਸ ਦਾ ਫਾਇਦਾ ਕਾਂਗਰਸ ਨੂੰ ਪੰਜਾਬ ਦੇ ਵਿੱਚ ਹੋਏਗਾ ਔਰ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ ਇਹਨਾਂ ਦਾ ਜਿਹੜਾ ਸਵਾਗਤ ਦਿੱਲੀ ਦੇ ਵਿੱਚ ਕੀਤਾ ਜਾਏ ਕਾਂਗਰਸ ਵੱਲੋਂ, ਤਾਂ ਕਿ ਉਹਦਾ ਫਾਇਦਾ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਕਰ ਸਕੇ। ਯਾਨੀ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਿਰਮੋਰ ਨੇ ਉਹ ਚਾਹੁੰਦੇ ਹਨ ਕਿ ਸਾਨੂੰ ਤਾਜ ਜਿਹੜਾ ਉਹ ਦਿੱਲੀ ਦੇ ਵਿੱਚ ਰਹੇ, ਸਾਡਾ ਤਾਜ ਜਿਹੜਾ ਉਹ ਕੋਈ ਨਾ ਛਿਨ ਪਾਏ। ਪੰਜਾਬ ਦੇ ਵਿੱਚ 2019 ਦੇ ਵਿੱਚ ਲੋਕ ਸਭਾ ਚੋਣਾਂ ਜਿਹੜੀ ਹੈ ਉਹ ਕਾਂਗਰਸ ਦੇ ਨਾਲ ਰਲ ਕੇ ਲੜੀਆਂ ਜਾ ਸਕਦੀਆਂ ਹਨ। ਹਾਲ ਫਿਲਹਾਲ ਦੇ ਵਿੱਚ ਹੁਣ ਜਿਹੜੀ ਇੱਕ ਖਬਰ ਸਾਹਮਣੇ ਆਈ ਹੈ ਕਿ ਜਦ ਇਹ ਕਨਵੈਨਸ਼ਨ ਹੋਈ ਸੀਗੀ ਤਾਂ ਕਈ MLA ਜਿਹੜੇ ਸੀਗੇ ਉਹ ਸੁਖਪਾਲ ਖਹਿਰਾ ਦੇ ਨਾਲ ਸੀਗੇ, ਕਈ ਜਿਹੜੇ MLA ਸੀਗੇ ਉਹ ਸੁਖਪਾਲ ਖਹਿਰਾ ਨੂੰ ਦੇ ਨਾਲ ਨਾ ਹੋ ਕੇ ਅੰਦਰੂਨੀ ਸਪੋਰਟ ਕਰਦੇ ਹੋਏ ਉਹਨਾਂ ਨੂੰ ਸਪੋਰਟ ਕਰ ਰਹੇ ਸੀਗੇ। ਖਬਰ ਇਹ ਵੀ ਸਾਹਮਣੇ ਆਈ ਸੀਗੀ ਕਿ ਅਰਵਿੰਦ ਕੇਜਰੀਵਾਲ ਨੇ 1 ਅਗਸਤ ਨੂੰ ਆਪਣੇ ਕੋਲ ਬੁਲਾ ਲਿਆ ਕਿ ਆਓ ਮੇਰੇ ਕੋਲ ਮੀਟਿੰਗ ਕਰੋ, ਤਾਂ ਕਈ MLA 1 ਤਰੀਕ ਨੂੰ MLA ਜਿਹੜੇ ਨੇ ਉਹ ਮੀਟਿੰਗ ਕਰਨ ਦੇ ਲਈ ਅਰਵਿੰਦ ਕੇਜਰੀਵਾਲ ਦੇ ਨਿਵਾਸ ਸਥਾਨ ਤੋਂ ਚਲੇ ਜਾਂਦੇ ਹਨ, ਯਾਨੀ ਕਿ ਦਿੱਲੀ ਚਲੇ ਜਾਂਦੇ ਹਨ, ਦਿੱਲੀ ਵੱਲ ਰਵਾਨਾ ਹੋ ਜਾਂਦੇ ਹਨ। ਤਾਂ ਇਹਦੇ ਵਿੱਚ ਇੱਕ ਤਸਵੀਰ ਹੋਰ ਸਾਹਮਣੇ ਹੈਗੀ ਹੈ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਪੰਜਾਬ ਦੀ, ਤਾਂ ਇੱਕ ਸਭ ਤੋਂ ਵੱਡੇ ਲੀਡਰ ਸਾਹਮਣੇ ਆਉਂਦੇ ਹਨ, ਭਗਵੰਤ ਮਾਨ। ਉਮੀਦਾਂ ਸੀਗੀਆਂ ਕਿ ਇਹ ਆਪਣਾ ਸਟੈਂਡ ਕਲੀਅਰ ਕਰਨਗੇ, ਲੇਕਿਨ ਸਟੈਂਡ ਕਲੀਅਰ ਕੀ ਹੋਇਆ, ਉਹਨਾਂ ਨੂੰ ਕੁਝ ਬਿਮਾਰੀ ਹੋ ਗਈ ਜਿਸ ਕਰਕੇ ਉਹ 10 ਦਿਨ ਤੱਕ ਹਸਪਤਾਲ ਦੇ ਵਿੱਚ ਭਰਤੀ ਰਹੇ, ਇਨਐਕਟਿਵ ਸੀਗੇ। ਲੇਕਿਨ ਜਦ ਇਹ ਕਨਵੈਨਸ਼ਨ ਹੋਈ 1 ਤਰੀਕ ਤੋਂ ਬਾਅਦ, ਹੋਰ ਜਦ 1 ਤੋਂ ਬਾਅਦ 1 MLA ਸਪੋਰਟ ਕਰਨ ਲੱਗ ਪਿਆ ਸੁਖਪਾਲ ਖਹਿਰਾ ਨੂੰ, ਵੀ ਆਰ ਨੋਟ ਡੂਇੰਗ ਅ ਫੇਵਰ ਆਫ ਸੁਖਪਾਲ ਖਹਿਰਾ, ਉਹ ਤੁਸੀਂ ਡਿਸਾਈਡ ਕਰਨੀ ਹੈ ਕਿ ਸੁਖਪਾਲ ਖਹਿਰਾ ਇਜ਼ ਅ ਰਾਈਟ ਪਰਸਨ ਫੋਰ ਪੰਜਾਬ ਔਰ ਨੋਟ। ਬਟ ਅਸੀਂ ਅੱਜ ਇੱਕ ਕੰਕਲੂਜਨ ਤੁਹਾਡੇ ਸਾਹਮਣੇ ਲੈ ਕੇ ਆਉਣਾ ਚਾਹੁੰਦੇ ਹਾਂ, ਜੋ ਕਿ ਤੁਸੀਂ ਇਸ ਮੁਤਲਕ ਸਾਡੇ ਨਾਲ ਵਿਚਾਰ ਸਾਂਝੇ ਕਰੋਗੇ। ਹੋਇਆ ਕੀ ਹੈ ਜੀ, ਅੱਜ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਭਗਵੰਤ ਮਾਨ ਕਹਿੰਦਾ ਕਿ ਕੰਵਰ ਸੰਧੂ ਔਰ ਸੁਖਪਾਲ ਖਹਿਰਾ ਜਿਹੜੇ ਨੇ ਉਹ ਗੁੰਮਰਾਹ ਕਰ ਰਹੇ ਨੇ ਔਰ ਉਹਨਾਂ ਨੇ ਅਪੀਲ ਕੀਤੀ ਹੈ ਵਲੰਟੀਅਰਸ ਨੂੰ ਕਿ ਤੁਸੀਂ ਸੁਖਪਾਲ ਖਹਿਰਾ ਨੂੰ ਛੱਡ ਕੇ, ਕੰਵਰ ਸੰਧੂ ਨੂੰ ਛੱਡ ਕੇ ਸਾਡੇ ਕੋਲ ਆ ਜਾਓ ਔਰ ਜੇਕਰ ਤੁਸੀਂ ਨਹੀਂ ਆਉਂਦੇ ਤਾਂ ਅਸੀਂ ਤੁਹਾਨੂੰ ਪਾਰਟੀ ਦੇ ਵਿੱਚ ਕਰ ਦੇਵਾਂਗੇ। ਇਹ ਤੱਕ ਵੀ ਕਹਿ ਦਿੱਤਾ ਸੁਖਪਾਲ ਖਹਿਰਾ ਨੂੰ ਕੰਵਰ ਸੰਧੂ ਨੂੰ, ਜੇਕਰ ਤੁਹਾਨੂੰ ਭਰੋਸਾ ਹੈਗਾ ਪੰਜਾਬ ਦੇ ਉੱਤੇ ਤਾਂ ਤੁਸੀਂ ਪਾਰਟੀ ਤੋਂ ਵੱਖ ਹੋ ਕੇ ਚੋਣਾਂ ਕਿਉਂ ਨਹੀਂ ਲੜ ਪੈਂਦੇ? ਔਰ ਉਹਨਾਂ ਨੇ ਇਹ ਵੀ ਕਿਹਾ ਕਿ ਸੁਖਪਾਲ ਖਹਿਰਾ ਔਰ ਕੰਵਰ ਸੰਧੂ ਬੜੇ ਚਲਾਕ ਨੇ, ਆਪਣਾ ਕੰਮ ਨਿਕਾਲ ਰਹੇ ਨੇ ਔਰ ਜਦ ਉਹਨਾਂ ਦਾ ਕੰਮ ਨਿਕਲ ਜਾਏਗਾ ਤਾਂ ਵਲੰਟੀਅਰਸ ਨੂੰ ਉਹ ਕਿਸੇ ਥਾਂ ਨਹੀਂ ਛੱਡਣਗੇ। ਔਰ ਇਹਨਾਂ ਨੇ ਕਹਿਤਾ ਕਿ ਬਈ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਇਹ ਈ ਨੇਤਾ ਹੈ, ਈ ਨੇਤਾ ਯਾਨੀ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਆ ਕੇ ਜੋ ਮਰਜ਼ੀ ਬਕਵਾਸ ਕਰਦਾ, ਜੋ ਮਰਜ਼ੀ ਬੋਲਦਾ ਅਤੇ ਪੰਜਾਬੀ ਇਹਨੂੰ ਜ਼ਿਆਦਾ ਸਰ 'ਤੇ ਚੜਾ ਲੈਂਦੇ ਹਨ। ਤੁਸੀਂ ਇਟਸ ਲਾਈਕ ਹਿਸ ਸਟੇਟਮੈਂਟ ਜਿਹੜੀ ਕਿ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਦੇ ਦੌਰਾਨ ਦਿੱਤੀ। ਅਤੇ ਬਈ ਮਸਲਾ ਤਾਂ ਇਸ ਗੱਲ ਦਾ ਹੈ ਕਿ ਇੱਕ ਉਮੀਦ ਦੀ ਕਿਰਨ ਜਿਹੜੀ ਹੈ ਉਹ ਇੱਕ ਸਿਆਸਤਦਾਨ ਦੇ ਵਿੱਚ ਢੁੰਡਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਮੈਨੂੰ ਪਤਾ ਕਿ ਤੁਸੀਂ ਲੋਕਾਂ ਨੇ ਬਹੁਤ ਸਪੋਰਟ ਕੀਤਾ ਹੈ, ਈਵਨ ਤੱਕ ਮੈਨੂੰ ਇਹ ਵੀ ਪਤਾ ਹੈ ਕਿ ਇੱਥੋਂ ਦੀ ਜਿਹੜੇ ਸਾਡੇ NRI ਭਰਾ ਨੇ ਉਹਨਾਂ ਨੇ ਪੈਸੇ ਦੇ ਕੇ ਆਪਣੇ ਪਿੰਡ ਦੇ ਵਿੱਚ ਬੱਸਾਂ ਤੱਕ ਭਿਜਵਾਈਆਂ ਸਨ ਬਠਿੰਡਾ ਕਨਵੈਨਸ਼ਨ ਦੇ ਵਿੱਚ, ਕਿ ਡਾਲਰ ਭੇਜੇ ਗਏ ਨੇ ਇੱਥੋਂ ਤਾਂ ਕਿ ਤੁਸੀਂ ਇੱਕ ਪੰਜਾਬ ਦੀ ਭਲਾਈ ਦੇ ਲਈ, ਪੰਜਾਬ ਦੇ ਸੁਨਹਿਰੇ ਭਵਿੱਖ ਦੇ ਲਈ, ਪੰਜਾਬ ਦੀ ਗੱਲਾਂ ਦੇ ਲਈ, ਪੰਜਾਬ ਦੇ ਮਸਲਾਂ ਦੇ ਲਈ ਉਹਨਾਂ ਨੇ ਸਪੋਰਟ ਕੀਤੀ ਹੈ। ਲੇਕਿਨ ਹੁਣ ਜਿਹੜੀ ਹੈ ਤਸਵੀਰ ਕਿਤੇ ਨਾ ਕਿਤੇ ਇਹ ਸਾਹਮਣੇ ਆ ਰਹੀ ਹੈ, ਸੁਖਪਾਲ ਖਹਿਰਾ ਨਾਲ ਸਵੇਰੇ ਸਾਡੀ ਗੱਲ ਹੋਈ ਸੀਗੀ, ਉਹਨਾਂ ਨੇ ਇਸ ਮੁਤਲਕ ਹਜੇ ਆਪਣੀ ਕੋਈ ਗੱਲ ਕਹਿਣ ਨੂੰ ਸਾਨੂੰ ਸਪਸ਼ਟ ਉਹਨਾਂ ਨੇ ਕੁਛ ਵੀ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਤੁਸੀਂ ਗੱਲ ਕਰ ਲਓ ਦੂਜੇ ਜਿਹੜੇ ਸਾਡੇ ਆਗੂ ਨੇ ਉਹਨਾਂ ਦੇ ਨਾਲ, ਲੇਕਿਨ ਉਹਨਾਂ ਨੇ ਤਸਵੀਰ ਸਾਫ਼ ਨਹੀਂ ਕੀਤੀ ਆਪਣੀ। ਅਤੇ ਰਣਨੀਤੀ ਮੈਨੂੰ ਲੱਗਦਾ ਕਿ ਭਗਵੰਤ ਮਾਨ ਦੀ ਸਟੇਟਮੈਂਟ ਤੋਂ ਬਾਅਦ ਜ਼ਰੂਰ ਬਣਾ ਰਹੇ ਹੋਣਗੇ ਸੁਖਪਾਲ ਖਹਿਰਾ ਔਰ ਜਿਹੜਾ ਭਵਿੱਖ ਹੈਗਾ ਹੁਣ ਆਮ ਆਦਮੀ ਪਾਰਟੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੀ ਰਹੇਗਾ, 2022 ਦੇ ਵਿੱਚ ਵੇਖਣ ਨੂੰ ਮਿਲੇਗਾ ਜੀ ਸਾਨੂੰ ਕਿ ਇਹ ਜਿਹੜੀ ਹੁਣ ਵਿਧਾਨ ਸਭਾ ਚੋਣਾਂ ਹੋਣਗੀਆਂ ਉੱਥੇ ਕਿਸ ਪਾਸੇ ਸਟੈਂਡ ਲੈਂਦੀ ਹੈ ਆਮ ਆਦਮੀ ਪਾਰਟੀ। ਲੇਕਿਨ ਇੱਕ ਗੱਲ ਇੱਥੇ ਹੋਰ ਵੀ ਆਈ ਹੈ ਕਿ ਜਿਹੜਾ ਭਗਵੰਤ ਮਾਨ ਨੇ ਫਰਵਰੀ ਮਹੀਨੇ ਦੇ ਵਿੱਚ ਆਪਣਾ ਅਸਤੀਫਾ ਸੌਂਪਿਆ ਸੀਗਾ ਅਰਵਿੰਦ ਕੇਜਰੀਵਾਲ ਨੂੰ, ਉਹ ਉਹਨਾਂ ਨੇ ਐਕਸੈਪਟ ਨਹੀਂ ਕੀਤਾ।
ਚਿੱਠੀ ਲਿਖ ਕੇ ਬਿਕਰਮ ਮਜੀਠੀਆ ਤੋਂ ਮਾਫ਼ੀ ਮੰਗੀ ਸੀ। ਮਾਫ਼ੀ ਇਸ ਕਰਕੇ ਮੰਗੀ ਸੀ ਜਦ ਉਹਨਾਂ ਨੇ ਇਲਜ਼ਾਮ ਲਗਾਇਆ ਸੀਗਾ ਕਿ ਅਗਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤਾਂ ਬਿਕਰਮ ਮਜੀਠੀਆ ਨੂੰ ਅਸੀਂ ਜੇਲ੍ਹ ਦੇ ਵਿੱਚ ਬੰਦ ਕਰ ਦੇਵਾਂਗੇ। ਉਹ ਡਰੱਗ ਸਮਗਲਰ ਹੈ, ਡਰੱਗ ਦਾ ਸਭ ਤੋਂ ਵੱਡਾ ਸਪਲਾਇਰ ਹੈ, ਔਰ ਦਿਸ ਇਜ਼ ਕਾਇੰਡ ਆਫ ਐਲੀਗੇਸ਼ਨ ਜਿਹੜੇ ਨੇ ਅਰਵਿੰਦ ਕੇਜਰੀਵਾਲ ਨੇ ਆਪਣੇ ਬਿਆਨ ਦੇ ਵਿੱਚ ਕਈ ਵਾਰ ਕਿਹਾ ਸੀਗਾ ਜਦੋਂ ਪੰਜਾਬ ਦੇ ਵਿੱਚ ਆਏ ਸੀਗੇ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਸਾਰਾ ਇਲਜ਼ਾਮਾਂ ਦੇ ਉੱਤੇ ਆਪਣੇ ਚਿੱਠੀ ਲਿਖ ਕੇ ਅਪੋਲੋਜੀ ਮੰਗ ਲਈ ਸੀ, ਜਿਸ ਤੋਂ ਬਾਅਦ ਭਗਵੰਤ ਮਾਨ ਨੇ ਆਪਣਾ ਅਸਤੀਫਾ ਦਿੱਤਾ ਸੀ। ਲੇਕਿਨ ਹੁਣ ਮੀਡੀਆ ਰਿਪੋਰਟ ਇਹ ਦੱਸ ਰਹੀ ਹਨ ਕਿ ਭਗਵੰਤ ਮਾਨ ਜਿਹੜੇ ਨੇ ਉਹ ਪ੍ਰਧਾਨ ਬਣਨਾ ਚਾਹੁੰਦੇ ਹਨ, ਔਰ ਪ੍ਰਧਾਨ ਬਣਨ ਦੇ ਲਈ ਹੁਣ ਉਹ ਅਰਵਿੰਦ ਕੇਜਰੀਵਾਲ ਦੇ ਕੋਲ ਜਾਣਗੇ ਔਰ ਦੱਸਣਗੇ ਕਿ ਜੀ ਤੁਸੀਂ ਅਪੋਲੋਜੀ ਕਿਸ ਕਰਕੇ ਮੰਗੀ, ਅਗਰ ਤੁਸੀਂ ਮੈਨੂੰ ਦੱਸ ਦੋਗੇ ਕਿ ਇਸ ਕਰਕੇ ਮੈਂ ਅਪੋਲੋਜੀ ਮੰਗੀ ਹੈ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਮੁੜ ਤੋਂ ਜਿਹੜੀ ਪ੍ਰਧਾਨਗੀ ਹੈਗੀ ਹੈ ਪੰਜਾਬ ਦੀ ਉਹ ਸੰਭਾਲ ਲਵਾਂਗਾ। ਅਤੇ ਜੀ ਇਹ ਹਲਚਲ ਜਿਹੜੀ ਹੈ ਫਿਲਹਾਲ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ, ਸੁਣਨ ਨੂੰ ਮਿਲ ਰਹੀ ਹੈ। ਇਹ ਜਿਹੜੀ ਹੁਣ ਨਵੀਂ ਸਿਆਸੀ ਹਵਾਵਾਂ ਨੇ ਇਹ ਚੱਲਣੀਆਂ ਸ਼ੁਰੂ ਹੋ ਚੁੱਕੀਆਂ ਹਨ, ਲੇਕਿਨ ਇਹਦਾ ਅੰਜਾਮ ਕੀ ਹੋਏਗਾ ਆਗਾਜ਼ ਹੋ ਚੁੱਕਿਆ ਹੈ। ਅੰਜਾਮ ਦੇ ਲਈ ਤੁਸੀਂ ਮੈਨੂੰ ਫੋਨ ਕਰੋਗੇ, ਮੈਂ ਵੇਖ ਪਾ ਰਿਹਾ ਕਿ ਕਾਫੀ ਸਾਰੇ ਕਾਲਰਸ ਨੇ ਮੈਨੂੰ ਫੋਨ ਕਰਨਾ ਸ਼ੁਰੂ ਵੀ ਕਰ ਦਿੱਤਾ, ਲੇਕਿਨ ਅੱਜ ਇਸ ਮੁਤਲਕ ਅਸੀਂ ਵਿਚਾਰ ਵੀ ਕਰਾਂਗੇ, ਐਨਾਲਿਸਟ ਵੀ ਕਰਾਂਗੇ ਕਿ ਕੀ ਭਵਿੱਖ ਹੈਗਾ। ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਜਰਨਲਿਸਟ ਮਿਸਟਰ ਨਵੀਨ ਸ਼ਰਮਾ ਜੋ ਕਿ ਨਿਊਯਾਰਕ ਦੇ ਵਿੱਚ ਨੇ, ਔਰ ਅਸੀਂ ਸਵਾਗਤ ਕਰਦੇ ਹਾਂ ਮਿਸਟਰ ਸ਼ਰਮਾ ਦਾ ਸਾਡੇ ਸਟੂਡੀਓ ਦੇ ਵਿੱਚ। ਅੱਜ ਦੇ ਮੁੱਦੇ ਦੇ ਵਿੱਚ ਇਹ ਵੀ ਆਪਣੇ ਵਿਚਾਰ ਰੱਖਣਗੇ, ਬਹੁਤ ਬਿਹਤਰੀਨ ਤਰੀਕੇ ਨਾਲ ਜਾਣਦੇ ਨੇ ਪੰਜਾਬ ਦੀ ਰਾਜਨੀਤੀ ਨੂੰ ਪਿਛਲੇ 25 ਸਾਲਾਂ ਤੋਂ ਐਜ਼ ਐਨ ਪੱਤਰਕਾਰ, ਐਜ਼ ਐਨ ਜਰਨਲਿਸਟ, ਹੀ ਇਜ਼ ਵਰਕਿੰਗ ਇਨ ਪੰਜਾਬ ਚੰਡੀਗੜ੍ਹ, ਅਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਹੈ, ਔਰ ਇਨ ਫਿਊਚਰ ਹੀ ਵਿਲ ਬੀ ਦਾ ਪਾਰਟ ਆਫ ਜਸ ਬ੍ਰੋਡਕਾਸਟਿੰਗ ਟੀਮ, ਅਤੇ ਵੱਖ ਵੱਖ ਜਿਹੜੇ ਪ੍ਰੋਗਰਾਮਸ ਨੇ ਹੀ ਵਿਲ ਕਮ ਔਰ ਆਉਂਦੇ ਰਹਿਣਗੇ ਸਾਡੇ ਨਾਲ। ਲੇਕਿਨ ਅੱਜ ਅਸੀਂ ਜ਼ਰੂਰ ਐਨਾਲਿਸ ਕਰਾਂਗੇ ਕਿ ਆਖਿਰਕਾਰ ਕਿਸ ਪਾਸੇ ਅਸੀਂ ਪੰਜਾਬ ਦੇ ਭਵਿੱਖ ਨੂੰ ਵੇਖਦੇ ਹਾਂ, ਔਰ ਕਿਸ ਪਾਸੇ ਅਸੀਂ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਯਾਨੀ ਕਿ ਜਿਹੜੇ ਤਿੰਨ ਵਰਡ ਨੇ ਇਹ ਕਿਸ ਪਾਸੇ ਨੇ, ਆਮ ਕਿੱਥੇ ਹੈ, ਆਦਮੀ ਕਿੱਥੇ ਹੈ ਅਤੇ ਪਾਰਟੀ ਕਿੱਥੇ ਹੈ, ਇਸ ਬਾਰੇ ਕਰਾਂਗੇ ਵਿਚਾਰ ਵਟਾਂਦਰਾ, ਲੇਕਿਨ ਇਸ ਨਿੱਕੇ ਜਿਹੇ ਵਕਫੇ ਤੋਂ ਬਾਅਦ।